बार फिर मेरे YouTube चैनल पे वेलकम आ शेरो। आज हो जो तगड़े, क्योंकि आज हैगा क्रॉसफिट दा सेशन नंबर दो। क्रॉसफिट दे सेशन नंबर दो दे विच की आ आज हैगी चेस्ट दी एक्सरसाइज प्लस एबडोमिनल एरिया। एबडोमिनल एरिया सब नाल ज़्यादा टफ होंदा, सो प्रिपेयर रहो इस चीज़ दे लई। अपना एक घंटा पहला जो भी तुसी खाना पीना वधिया खा के ते आ जाओ जिम च पहुँचो ते क्रॉसफिट सैक्शन च पहुँचो। ते थानू मैं अज कली कली चीज़ एक्सप्लेन करूँगा, क्योंकि ये जो क्रॉसफिट का सैशन नंबर दो सैशन नंबर वन तो कितने टफ आ, क्योंकि एबडोमिनल एरिया ईजी नहीं होंगे किसी के लिए भी। सो आ जाओ फिर शुरू करिए शुरू। अच्छा क्रॉसफिट मैं एक चीज़ करके नहीं वधिया लगती, क्योंकि थोड़ा पता इतने सैटअप थोड़ा आप बनाना पैदा सारा, सो ता करके मैं थोड़ा जिम को ज़्यादा प्रैफर करता। अज जी अपनी फस्ट एक्सरसाइज है क्रॉसफिट की, वो हैगी चेस्ट इनकलाइन प्रेस। उस सेम टाइम तुसी एबडोमिनल दी एक एक्सरसाइज करनी, वो मैं थानू वीडियो दे विच दसदा किस तरह। तो गाइज ये अपनी हैगी फस्ट एक्सरसाइज। फस्ट एक्सरसाइज दे विच हैगा अपना इनकलाइन चेस्ट प्रेस, ते उस तो बाद जिद्दां थानू मैं दस्या कोर दी एक एक्सरसाइज मैं थानू परफॉर्म करके दसूंगा, सो दैट्स बैटर फॉर यू। लो जी ज़्यादा ना देखियो कि हाँ भाई इन्ना वेट पा लिया, इट्स जस्ट नॉर्मल। ये आप लाने 15-15 रैप्स, मतलब हर सेट के 15 रैप्स तो चार बार रिपीट करना तुसी नू, ठीक है। उस दे नाले जिहड़ी अपनी कोर दी आ उहदे वीवी वह मैं थानू दसदा किस तरह। सो आ जाओ शेरो। सो तुसी चेस्ट इनकलाइन ते फिनिश करके सेम टाइम डंबल इधर रख लेना अगे एक, ठीक है। हाथ थोड़े इधर पीछे, ठीक है। उस तो बाद पैर लियो इदा, दैन उपर हवा च बार स्ट्रेट अप स्ट्रेट, इस तरह स्ट्रेट फिर स्ट्रेट। यानी कि जो तुसी उपर जाने तब थोड़ी बॉडी अगे होनी है, तो जो तुसी पिछे आने तो स्ट्रेट उपर स्ट्रेट उपर स्ट्रेट उपर स्ट्रेट। सो ये 10 तुसी राइट साइड 10 लैफ्ट साइड 20 इस तरह कंप्लीट करने हैं। अपनी एक्सरसाइज नंबर दो आ गई चेस्ट के लिए। चेस्ट के लिए की आ फ्लैट बेंच डंबल प्रेस। वेट तुसी लेने हैं दो, लाइक मैं जिदा हूँ 45+25 का LBS डंबल्स लैके आया। ये कि फिनिश करना तुसी, उस पहले 45 दे प्रेस करने हैं अराउंड 12, उस तो बाद तुसी फिनिश करना 25 दे नाल फास्ट 15 रैप्स। ते दूसरी मेजर गल, जेडे भी बंदे ने चंडीगढ़ तो या इंडिया दे विच कोई भी बंदा हैगा ऑल अराउंड, ते ओ दीप रिट्स न्यूट्रिशन मेरे भरा दा अपना स्टोर आ, नवा स्टोर आपां ओपन कीता चंडीगढ़ दे विच। जिन्ने भी सप्लीमेंट लेना तुसी उत्थों लै सकदे आ। उत्थे की तुहानू बेनीफिट मिलेगा, नंबर वन तुसी इंडियन मार्केट का सप्लीमेंट लेना, लाइक हुण इंडियन मैनुफैक्चरिंग दे सप्लीमेंट्स भी आने लग पे इंडिया दे विच जिहदा गोल्ड स्टैंडर्ड वे, ते इंटरनेशनल मैनुफैक्चरिंग्स दोनों थानू सप्लीमेंट एक ही दुकान तो मिल जाने, प्लस थानू उत्थे डिफरेंट डिफरेंट कंपनीज दे सप्लीमेंट्स, प्लस थानू दीप मेरा भरा वो थानू फ्री गाइडेंस दूगा। लाइक जे किसी ने न्यूट्रिशन की गाइड लेनी है तो वह किसी वर्कआउट के बारे नहीं पता वो भी नाल गाइडेंस दे सकदा। बाकी थोड़े भरा का अपना चैनल तो हैगा, तुसी चक सकदे इत्थों जो भी थानू कंटेंट चाहिए। सो आप स्टार्ट करते हैं इस दे नाल। लो जी अपना आ गया फ्लैट बेंच दे लई। हुण फ्लैट बेंच वे तुसी की करना, जिहड़े थोड़े डंबल आ वो एनी रेंज तक तुसी लैके जाने, देन प्रेस उपर नाल नहीं डंबल जोड़ने दोनों। सो इस तरह तुसी प्रेस करना, इस तरह आपां बारह लैने आ। जिदा कि आपां सारयां नूं पता कि जिहड़ी क्रॉसफिट्स दीआं एक्सरसाइज हुंदीआं इहदे विच बैलेंसिंग बहुत जरूरी हुंदी है, ठीक आ। सो
ਆਪਾਂ ਚੈਸਟ ਦੀ ਫਿਨਿਸ਼ ਕਰਕੇ ਆਏ, ਉਸ ਤੋਂ ਬਾਅਦ ਨਾਲੇ ਐਬਡੋਮੀਨਲਸ। ਹੁਣ ਐਬਡੋਮੀਨਲਸ ਆਪਾਂ ਲਾਣੇ ਆ ਜਿੱਥੇ ਆਪਾਂ ਡਿਪਸ ਮਾਰੀਦੇ ਆ, ਲਾਣੀ ਕਿਸ ਤਰ੍ਹਾਂ ਉਹ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਪਹੁੰਚੋ ਉੱਪਰ, ਫਿਰ ਆਪਣੀ ਬਾਡੀ ਨੂੰ ਇੱਦਾਂ ਬੈਂਡ ਕਰਨਾ, ਸਟਰੇਟ ਬੈਂਡ ਐਂਡ ਸਟਰੇਟ ਬੈਂਡ ਐਂਡ ਸਟਰੇਟ ਬੈਂਡ ਐਂਡ ਸਟਰੇਟ। ਇਹਦੇ ਵਿੱਚ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਿਹੜੀ ਸਾਡੀ ਕੋਰ ਆ ਉਹਨੂੰ ਤੁਸੀਂ ਟਾਈਟ ਰੱਖਣਾ, ਅਤੇ ਨਾਲੇ ਜਦੋਂ ਤੁਸੀਂ ਓਬਵੀਅਸਲੀ ਇਹਨੂੰ ਬੈਲੈਂਸ ਕਰੋਗੇ ਥੋੜ੍ਹਾ ਬਹੁਤ ਉੱਪਰ ਥੱਲੇ ਹੋ ਸਕਦਾ, ਬਟ ਘਬਰਾਉਣਾ ਨਹੀਂ ਆ, ਕੋਸ਼ਿਸ਼ ਕਰਦੇ ਰਹਿਣਾ ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਆ। ਇਹ ਤੁਹਾਡੇ ਕੰਮ ਆਊਗਾ ਹੈਂਡ ਸਟੈਂਡ ਦੇ ਵਿੱਚ। ਕਈ ਜਿੱਦਾਂ ਹੁਣ ਵੀਡੀਓਜ਼ ਦੇਖਦੇ ਆ ਬੰਦੇ ਕੈਲੀਸਥੈਟਿਕਸ ਕਰਦੇ ਆ, ਕੈਲੀਸਥੈਟਿਕਸ ਕਰਦੇ ਆ ਅਤੇ ਉਹ ਕਹਿੰਦੇ ਯਾਰ ਆਪਾਂ ਕਿੱਦਾਂ ਕਰ ਸਕਾਂਗੇ। ਸੋ ਇਹ ਬੈਲੈਂਸਿੰਗ ਹੁੰਦੀ ਆ ਉਹਦੇ ਵਿੱਚ, ਕਿਉਂਕਿ ਆਈ ਐਮ ਇਨ ਟੂ ਬੋਡੀ ਬਿਲਡਿੰਗ, ਬਟ ਐਜ਼ ਮੇਰੇ ਵਿਊਅਰਸ ਜਾਂ ਮੇਰੇ ਭਰਾ ਜਿਹੜੇ ਵੀ ਹੈਗੇ ਉਹ ਕਹਿੰਦੇ ਕ੍ਰੋਸਫਿਟ ਦੇ ਲਈ ਵੀਡੀਓ ਬਣਾ ਦੇ, ਉਹਨਾਂ ਦੇ ਕਰਕੇ ਮੈਂ ਇਹ ਵੀਡੀਓ ਬਣਾਈ ਆ। ਕਿਉਂਕਿ ਜਿਹੜਾ ਇੱਕ ਸਪੋਰਟਸ ਪਰਸਨ ਹੁੰਦਾ ਉਹਨੂੰ ਹਰ ਇੱਕ ਕੰਮ ਦੀ ਨੌਲੇਜ ਹੁੰਦੀ ਆ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਕੰਪਲੀਟ ਕਰਨਾ। ਰਹਿ ਗਈਆਂ ਇਸ ਤੋਂ ਬਾਅਦ ਆਪਣੀਆਂ ਦੋ ਐਕਸਰਸਾਈਜ਼ਾਂ, ਉਹ ਮੈਂ ਤੁਹਾਨੂੰ ਦੱਸਦਾ। ਐਕਸਰਸਾਈਜ਼ ਨੰਬਰ 3 ਪੁਸ਼ਅਪਸ ਟੂ ਦਾ ਡਿਫਰੈਂਟ ਡਿਫਰੈਂਟ ਲੈਵਲਸ। ਹੁਣ ਲੈਵਲਸ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਹੁੰਦੇ ਆ। ਨੰਬਰ 1 ਜਿਹੜੇ ਤੁਹਾਡੇ ਹੱਥ ਆ ਕਲੋਜ਼ ਹੋਣੇ, ਉਸ ਤੋਂ ਬਾਅਦ ਲਿਟਲ ਬਿਟ ਵਾਈਡਰ, ਉਸ ਤੋਂ ਬਾਅਦ ਲਿਟਲ ਬਿਟ ਵਾਈਡਰ, ਫਿਰ ਉਸ ਤੋਂ ਬਾਅਦ ਤੁਸੀਂ ਫਲੋਰ ਦੇ ਨਾਲ ਰਬ ਕਰਨਾ ਆਪਣੀ ਬਾਡੀ ਨੂੰ, ਉਹ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ। ਸੋ ਪਹਿਲਾਂ ਆਪਾਂ ਲਾਣੇ ਆ 10 ਪੁਸ਼ਅਪਸ ਆਵਲੀ ਹਾਈਟ ਦੇ ਵਿੱਚ, ਸੋਰੀ ਆਵਲੀ ਵਿਡਥ ਦੇ ਵਿੱਚ। ਉਸ ਤੋਂ ਬਾਅਦ ਇੰਨੀ ਕੁ ਵਿਡਥ ਰੱਖਣੀ ਲਾਈਕ ਸ਼ੋਲਡਰ ਤੋਂ ਥੋੜ੍ਹੀ ਬਾਹਰ, ਫਿਰ ਉਸ ਤੋਂ ਬਾਅਦ ਥੋੜ੍ਹੀ ਹੋਰ ਬਾਹਰ, ਫਿਰ ਉਸ ਤੋਂ ਬਾਅਦ ਤੁਸੀਂ ਫਲੋਰ ਕਲੀਨਰਸ ਲਾਣੇ ਆ, ਉਹ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ। ਉੱਚੇ ਵਾਲਾ ਹੀ ਕੰਮ ਆ। ਸੋ ਪਹਿਲਾਂ ਗ੍ਰਿਪ ਕਰ ਲਓ, ਗ੍ਰਿਪ ਸਹੀ ਕਰ ਲੇ, ਫਿਰ 10 ਫਲੋਰ ਨੂੰ ਟੱਚ, 1 2 3 4 5 6 7 8 9 10 ਇੱਥੇ ਖਤਮ ਹੋ ਗਿਆ ਹੱਥ, ਉਸ ਤੋਂ ਬਾਅਦ ਬਾਹਰ, ਫਿਰ ਇੱਥੇ 10 1 2 3 4 5 6 7 8 9 10 ਉਸ ਤੋਂ ਬਾਅਦ ਹੁਣ ਜਿਹੜੇ ਫਲੋਰ ਤੁਹਾਨੂੰ ਵਾਈਪਰਸ ਦੱਸੇ ਉਸ ਤਰ੍ਹਾਂ ਲਾਣੇ ਆ, ਹੱਥ ਇਸ ਤਰ੍ਹਾਂ ਰੱਖਣੇ ਆ ਦੋਨੋਂ, ਠੀਕ ਹੈ ਜੀ। ਆ ਜਾਓ ਜ਼ਮੀਨ ਦੇ ਨਾਲ ਬੋਡੀ ਟੱਚ, 1 2 ਜਿਹੜੀ ਆਪਾਂ ਹੁਣੇ ਐਕਸਰਸਾਈਜ਼ ਫਿਨਿਸ਼ ਕਰਕੇ ਹਟੇ ਚੈਸਟ ਦੇ ਲਈ, ਉਹਦੇ ਸੇਮ ਟਾਈਮ ਮੇਰੀ ਮੈਮਰੀ ਫੁੱਲ ਹੋ ਗਈ ਸੀ ਫੋਨ ਦੀ, ਸੋ ਆਪਾਂ ਉਹਨੂੰ ਸ਼ਟ ਡਾਊਨ ਕਰਤਾ, ਡਿਲੀਟ ਕਰਕੇ ਹੁਣ ਦੁਬਾਰਾ ਆਪਾਂ ਰਿਕਾਰਡ ਕਰ ਰਹੇ ਹਾਂ। ਹੁਣ ਬਾਗ ਮਿਲਖਾ ਬਾਗ ਫਿਲਮ ਤਾਂ ਹਰ ਇੱਕ ਬੰਦੇ ਨੇ ਦੇਖੀ, ਫਰਹਾਨ ਅਖਤਰ ਬੜੇ ਬੰਦਿਆਂ ਨੂੰ ਮੋਟੀਵੇਟ ਕੀਤਾ ਉਹਨੇ, ਥੈਂਕਸ ਯਾਰ, ਕਈ ਬੰਦਿਆਂ ਨੂੰ ਮੋਟੀਵੇਟ ਕਰਨ ਲਈ, ਉਹਨਾਂ 'ਚ ਇੱਕ ਮੈਂ ਵੀ ਹਾਂ। ਸੋ ਉਹਦੇ ਵਿੱਚ ਮੀਂਹ ਪੈਂਦੇ ਤਾਂ ਇੱਕ ਤੁਸੀਂ ਸ਼ੋਟ ਤਾਂ ਦੇਖਿਆ ਹੋਣਾ, ਠੀਕ ਆ, ਉਹ ਪਰ ਬਾਰ 'ਤੇ ਕਰਦਾ, ਆਪਾਂ ਟੇਬਲ 'ਤੇ ਕਰਨਾ, ਉਹੀ ਸੇਮ ਚੀਜ਼, ਲੰਮੇ ਪੈ ਜਾਣਾ ਪਿੱਛੇ, ਠੀਕ ਆ, ਹੱਥ ਇੱਧਰ ਰੱਖੇ, ਕ੍ਰੋਸ, 1 2 3 4 ਹੁਣ ਇਹਦੇ ਵਿੱਚ ਤੁਹਾਨੂੰ ਫਾਇਦਾ ਕੀ ਆ, ਇਹਦੇ ਵਿੱਚ ਸਾਡੇ ਦੋ ਮਸਲ ਗਰੁੱਪ ਟ੍ਰੇਨ ਹੁੰਦੇ ਆ, ਓਬਲੀਕਸ ਵੀ ਅਤੇ ਨਾਲ ਸਾਡੇ ਐਬਡੋਮੀਨਲਸ ਵੀ। ਸੋ ਇਸ ਤਰ੍ਹਾਂ ਤੁਸੀਂ 10 ਇਸ ਸਾਈਡ ਅਤੇ 10 ਇਸ ਸਾਈਡ ਇਸ ਤਰ੍ਹਾਂ ਫਿਨਿਸ਼ ਕਰਨਾ ਤੁਸੀਂ, ਟਰਾਈ ਟੂ ਕੀਪ ਯੋਰ ਆਰਮਸ ਸਟਰੇਟ। ਜਿਹੜੇ ਭਰਾਵਾਂ ਤੋਂ ਨਹੀਂ ਹੁੰਦਾ ਬਿਗੇਨਰਸ ਆ ਉਹ ਇਸ ਤਰ੍ਹਾਂ ਵੀ ਕਰ ਸਕਦੇ, 1 2 3 4 ਇਸ ਤਰ੍ਹਾਂ ਤੁਸੀਂ 10 ਇੱਧਰ 10 ਇੱਧਰ ਇਸ ਤਰ੍ਹਾਂ ਕੰਪਲੀਟ ਕਰਨੇ, ਅਤੇ ਇਹ ਐਕਸਰਸਾਈਜ਼ ਕੰਟੀਨਿਊਸਲੀ ਆ, 10 ਸੈਕਿੰਡ ਦਾ ਰੈਸਟ ਆ ਸਿਰਫ, ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਸੋ ਗਾਈਜ਼ ਇੱਥੇ ਆਪਾਂ ਆਪਣੀ ਐਕਸਰਸਾਈਜ਼ ਕਰਦੇ ਹਾਂ ਫਿਨਿਸ਼, ਕਿਉਂਕਿ ਆਈ ਫੈਲਟ ਕਿ ਇਹ ਐਕਸਰਸਾਈਜ਼ ਓਵਰ ਹੋ ਜਾਣੀ ਆ। ਸੋ ਜਿਹੜੇ ਮੇਰੇ ਭਰਾ ਇਹ 3 ਐਕਸਰਸਾਈਜ਼ਾਂ ਫਿਨਿਸ਼ ਕਰਕੇ ਉਸ ਤੋਂ ਬਾਅਦ ਤੁਸੀਂ ਟ੍ਰੈਡਮਿਲ 'ਤੇ 45 to 60 ਮਿੰਟਸ ਜੌਗ ਜ਼ਰੂਰ ਕਰਨੀ ਹੈ, ਜੌਗ ਹੁੰਦੀ ਹੈ 5.5 to 60 ਸਪੀਡ ਦੇ ਵਿੱਚ। ਸੋ ਮੇਰੇ ਭਰਾ ਇਸ ਐਕਸਰਸਾਈਜ਼ ਨੂੰ ਫਿਨਿਸ਼ ਕਰਕੇ ਟ੍ਰੈਡਮਿਲ 'ਤੇ ਜ਼ਰੂਰ ਜਾਇਓ। ਸੋ ਇੱਥੇ ਅੱਜ ਆਪਣਾ ਵਰਕਆਊਟ ਖਤਮ ਕਰਦੇ ਆਪਾਂ, ਕ੍ਰੋਸਫਿਟ ਦੀ ਸੀਰੀਜ਼ ਹੋ ਗਈ ਖਤਮ, ਕੱਲ੍ਹ ਤੋਂ ਫਿਰ ਆਪਾਂ ਰਿਪੀਟਲੀ ਆਪਣੀ ਬੋਡੀ ਬਿਲਡਿੰਗ ਸੈਸ਼ਨ ਦੇ ਵਿੱਚ ਚੱਲ ਜਾਣਾ। ਸੋ ਗਾਈਜ਼ ਉਦੋਂ ਤੱਕ ਲਈ ਆਪਣਾ ਧਿਆਨ ਰੱਖੋ, ਟੇਕ ਕੇਅਰ, ਹੱਸਦੇ ਰਹੋ ਵੱਸਦੇ ਰਹੋ, ਉਦੋਂ ਤੱਕ ਲਈ ਬਾਏ ਬਾਏ, ਕਜਾਲਾ ਫਿਟਨੈਸ।